ਦੋਸਤੋ ਅੱਗੇ ਹੁਣ ਤੁਹਾਨੂੰ ਅਸੀਂ ਇਹਦੀ ਵਾਇਰਿੰਗ ਹਾਰਨੈਸ ਦਿਖਾਉਣੇ ਆ। ਇਹਦੀ ਓਰੀਜਨਲ ਨਹੀਂ ਹੈਗੀ, ਆਪਾਂ ਨੂੰ ਮਿਲਦੀ ਵੀ ਹੈ ਨਹੀਂ ਓਰੀਜਨਲ। ਇਹ ਅਸੀਂ ਆਪ ਹੀ ਤਿਆਰ ਕੀਤੀ ਆ ਸਾਰੀ। ਕੱਲੀਆਂ ਕੱਲੀਆਂ ਵਾਇਰਾਂ ਲਿਆਂਦੀਆਂ ਸੀ ਓਪਨ ਤੇ, ਇੱਕ ਜਿਹੜੀ ਆ ਉੱਤੇ ਚੜੀ ਹੁੰਦੀ ਆ ਸ਼ੀਥ ਕਹਿ ਦਿੰਦੇ ਇਹਨੂੰ, ਜਾਂ ਇਹਨੂੰ ਕਹਿ ਦਿੰਦੇ ਆ ਆਪਾਂ ਸ਼ੈੱਲ ਕਹਿ ਦਿੰਦੇ ਆ। ਇਹ ਸ਼ੈੱਲ ਲੈ ਆਂਦਾ ਸੀਗਾ ਤੇ ਸਾਰੀ ਦੀ ਸਾਰੀ ਵਾਇਰ ਆਪ ਹੀ ਤਿਆਰ ਕੀਤੀ ਆ। ਤੇ ਇਹਦੇ ਵਿੱਚ ਆਪਾਂ ਅੱਗੇ ਜਦੋਂ ਜੋੜ ਵਗੈਰਾ ਲਾਏ ਆਪਾਂ ਬਿਜਲੀ ਦੀ ਟੇਪ ਨਹੀਂ ਯੂਜ਼ ਕੀਤੀ। ਇੱਥੇ ਆਪਾਂ ਸ਼ਰਿੰਕ ਰੈਪ ਯੂਜ਼ ਕੀਤੇ ਆ। ਇਹ ਇੱਕ ਪਲਾਸਟਿਕ ਦੀਆਂ ਟਿਊਬਾਂ ਹੁੰਦੀਆਂ ਨੇ, ਇਹ ਜਦੋਂ ਆਪਾਂ ਜੋੜ ਤੇ ਚਾੜ ਕੇ ਉਹਨੂੰ ਹੀਟ ਦੇ ਦਿੰਦੇ ਤਾਂ ਉਹ ਸ਼ਰਿੰਕ ਹੋ ਕੇ ਨਾਲ ਜੁੜ ਜਾਂਦੀ ਆ ਨਾ। ਇਹ ਟੇਪ ਨਾਲੋਂ ਵੀ ਬਹੁਤ ਵਧੀਆ ਰਹਿੰਦੀ ਆ। ਇਹਦੇ ਨਾਲ ਆਪਣਾ ਜੋੜ ਕਦੇ ਖ਼ਰਾਬ ਨਹੀਂ ਹੁੰਦਾ। ਇਹ ਬਹੁਤ ਲੰਬਾ ਟਾਈਮ ਤੱਕ ਚੱਲਦਾ ਜੋੜ, ਛੇਤੀ ਪ੍ਰੋਬਲਮ ਨਹੀਂ ਜਾਂਦਾ ਦੋਸਤੋ। ਇਹ ਤੁਹਾਨੂੰ ਵਾਇਰਿੰਗ ਹੀ ਦਿਖਾ ਰਹੇ ਆ ਇਸ ਟਾਈਮ ਰਾਈਟ ਨਾਓ। ਤੇ ਇਹਦੇ ਮਗਰਾੜਾਂ ਦੇ ਵਿੱਚ ਨਾ ਜਦੋਂ ਇਹਦੇ ਆਹ ਜਿਹੜੀ ਵਾਇਰਿੰਗ ਕੀਤੀ ਗਈ ਹੈ ਬਿਲਕੁਲ ਓਰੀਜਨਲ ਵਾਂਗੂ ਕੀਤੀ ਆ। ਓਰੀਜਨਲ ਦੇ ਵਿੱਚ ਵੀ ਇੱਥੇ ਪਲਾਸਟਿਕ ਦੀ PVC ਦੀ ਪਾਈਪ ਪਾਈ ਹੁੰਦੀ ਸੀ। ਪਾਈਪ ਦੇ ਵਿੱਚ ਅੱਗੇ ਤਾਰਾਂ ਰਨ ਕੀਤੀਆਂ ਹੋਈਆਂ ਨੇਗੀਆਂ ਜਿਹੜੀਆਂ ਇਹਦੇ ਅੰਦਰ ਜਾਂਦੀਆਂ ਨੇ। ਤੇ ਅੰਦਰ ਇੱਥੇ ਜੇ ਇਹਦੇ ਮਗਰਾੜ ਵਗੈਰਾ ਉਤਾਰਨੇ ਆ ਤਾਂ ਇੱਥੇ ਇਹਨਾਂ ਨੇ ਇੱਕ ਕਲਿੱਪ ਲਗਾਇਆ ਹੁੰਦਾ ਸੀਗਾ ਆਪਣਾ, ਇਹਨੂੰ ਅਨਪਲੱਗ ਕਰ ਲਓ ਤੇ ਮਗਰਾੜ ਤੁਸੀਂ ਖੋਲ ਸਕਦੇ ਹੋ। ਵਾਇਰਿੰਗ ਡੈਮੇਜ ਨਹੀਂ ਹੁੰਦੀ। ਤੇ ਹੁਣ ਆਪਾਂ ਜਦੋਂ ਇਹਦੀ ਵਾਇਰਿੰਗ ਅੱਗੇ ਕੀਤੀ, ਇਹਦੀ ਸ਼ੋ ਉਤਾਰਨ ਲਈ ਵੀ ਆਪਾਂ ਹੈੱਡਲਾਈਟਾਂ ਲਈ ਵੀ ਇੱਕ ਅੱਗੇ ਪਲੱਗ ਲਗਾਤਾ ਉੱਦਾਂ ਦਾ ਹੀ, ਜਿਹਨੂੰ ਆਪਾਂ ਖੋਲ ਕੇ ਇਹਦੀ ਸ਼ੋ ਵਗੈਰਾ ਬੋਰਨਟ ਵਗੈਰਾ ਉਤਾਰ ਸਕਦੇ ਹਾਂ ਦੋਸਤੋ।